सत श्री अकाल दोस्तों, स्वागत है ਤੁਹਾਡਾ एजुकेशन वर्ल्ड ਦੇ ऑफिशियल YouTube ਚੈਨਲ एजुकेशन वर्ल्ड EW ਦੇ ਉੱਪਰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 11 ਅਤੇ 12 ਤਰੀਕ ਨੂੰ PTPLSB ਕਲਰਕ ਦੇ ਜਿਹੜੇ ਐਗਜ਼ਾਮ ਨੇ ਉਹ ਹੋ ਚੁੱਕੇ ਨੇ। PTPLSB ਕਲਰਕ IT ਅਕਾਊਂਟੈਂਟ ਅਤੇ ਜਨਰਲ ਕਲਰਕ ਦੇ ਐਗਜ਼ਾਮ 11 ਅਤੇ 12 ਦਸੰਬਰ ਨੂੰ ਹੋ ਚੁੱਕਿਆ ਹੈ। ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਉਹ ਹੈ ਟਾਈਪਿੰਗ ਟੈਸਟ ਦੇ ਰਿਗਾਰਡਿੰਗ। PTPLSB ਕਲਰਕ ਦਾ ਜਦੋਂ ਰਿਜ਼ਲਟ ਆਵੇਗਾ ਉਸ ਤੋਂ ਬਾਅਦ ਜਿਹੜੇ ਬੱਚੇ ਮੈਰਿਟ ਲਿਸਟ ਵਿੱਚ ਆਣਗੇ ਉਹਨਾਂ ਦਾ ਹੋਵੇਗਾ ਟਾਈਪਿੰਗ ਟੈਸਟ। ਤੇ ਇਹਦੇ ਇਸ ਪੈਟਰਨ ਇਹੀ ਜਿਹੜਾ ਪੜਾਅ ਹੈ ਇਹਦੇ ਵਿੱਚ ਹੀ ਕਾਫੀ ਬੱਚੇ ਡਿਸਕੁਆਲੀਫਾਈ ਹੋ ਜਾਂਦੇ ਨੇ, ਕਿਉਂਕਿ ਇਹ ਬਹੁਤ ਇੱਕ ਇੰਪੋਰਟੈਂਟ ਪਾਰਟ ਹੈ ਟਾਈਪਿੰਗ ਟੈਸਟ PTPLSB ਕਲਰਕ ਦੇ ਐਗਜ਼ਾਮ ਦੇ ਅਤੇ ਉਹਦੀ ਰਿਕਰੂਟਮੈਂਟ ਦੇ ਲਈ। ਤਾਂ ਆਪਾਂ ਸਭ ਤੋਂ ਪਹਿਲੇ ਗੱਲ ਕਰਾਂਗੇ ਟਾਈਪਿੰਗ ਟੈਸਟ ਦੇ ਰਿਗਾਰਡਿੰਗ ਹੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ PTPLSB ਕਲਰਕ ਦਾ ਪੇਪਰ ਹੈ ਜਿਹੜਾ 11 ਤਰੀਕ ਨੂੰ IT ਅਤੇ ਅਕਾਊਂਟੈਂਟ ਦਾ ਹੋਇਆ ਸੀ, ਐਂਡ ਜਿਹੜਾ 12 ਤਰੀਕ ਨੂੰ ਹੋਇਆ ਸੀ ਉਹ ਹੋਇਆ ਸੀ ਜਨਰਲ ਵਾਲਿਆਂ ਦਾ। ਤੇ ਉਸ ਤੋਂ ਬਾਅਦ ਬੱਚੇ ਕਾਫੀ ਮੈਰਿਟ ਉਹਦੇ ਕੱਟ ਆਫ ਦੇ ਰਿਗਾਰਡਿੰਗ ਟੈਨਸ਼ਨ ਸੀ ਸਾਰਿਆਂ ਨੂੰ ਕਿ ਕੱਟ ਆਫ ਕੀ ਰਹੇਗੀ। ਕਾਫੀ ਬੱਚਿਆਂ ਦੀ ਕੁਐਰੀਜ਼ ਸੀ, ਨੋਰਮਲਾਈਜੇਸ਼ਨ ਦੇ ਰਿਗਾਰਡਿੰਗ ਕੁਐਰੀਜ਼ ਸੀ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਵੀ ਪਤਾ ਹੈ ਕਿ ਆਪਾਂ ਐਗਜ਼ਾਮ ਐਨਾਲਿਸਿਸ ਸੀ ਜਿਹੜੀ PTPLSB ਕਲਰਕ ਦੀ ਉਹ ਆਪਾਂ ਆਲਰੇਡੀ ਕਰਾ ਚੁੱਕੇ ਹਾਂ, ਜਿਸ ਤੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਆਪਣੇ ਮਾਰਕਸ ਦੇ ਇੱਕ ਐਸਟੀਮੇਟ ਮਿਲ ਗਿਆ ਹੋਵੇਗਾ ਕਿ ਕਿੰਨੇ ਮਾਰਕਸ ਰਹਿਣਗੇ, ਕਿੰਨੇ ਮਾਰਕਸ ਇੱਕ ਬੱਚੇ ਦੇ ਸਕੋਰ ਕੀਤੇ ਉਹਨਾਂ ਨੇ। ਨਾਲ ਹੀ ਨਾਲ ਆਪਾਂ ਕੱਟ ਆਫ ਦੀ ਵੀ ਤੁਹਾਨੂੰ ਆਲਰੇਡੀ ਇਨਫੋਰਮੇਸ਼ਨ ਦੇ ਚੁੱਕੇ ਹਾਂ ਕਿ ਕੱਟ ਆਫ ਕੀ ਰਹਿ ਸਕਦੀ ਹੈ। ਤਾਂ ਜਿਹੜੇ ਬੱਚਿਆਂ ਨੇ ਹਾਲੇ ਤੱਕ ਇਹ ਵੀਡੀਓ ਨਹੀਂ ਦੇਖਿਆ ਪਹਿਲੇ ਦੇਖ ਲੈਣ ਕਿ ਕੱਟ ਆਫ ਕਿੰਨੀ ਰਹਿ ਸਕਦੀ ਹੈ। ਨਾਲ ਹੀ ਨਾਲ ਫਿਰ ਉਹਨਾਂ ਨੂੰ ਆਈਡੀਆ ਹੋ ਜਾਵੇਗਾ ਕਿ ਕਿੰਨੇ ਮਾਰਕਸ ਉਹ ਸਕੋਰ ਕੀਤੇ ਨੇ ਐਨਾਲਿਸਿਸ ਤੋਂ, ਐਂਡ ਕੱਟ ਆਫ ਤੋਂ ਪਤਾ ਲੱਗ ਜਾਵੇਗਾ ਕਿ ਉਹ ਸ਼ਾਰਟਲਿਸਟ ਹੋ ਸਕਦੇ ਨੇ ਜਾਂ ਨਹੀਂ, ਕਿੰਨੇ ਚਾਂਸਸ ਨੇ ਉਹਦੇ ਸ਼ਾਰਟਲਿਸਟ ਹੋਣ ਦੇ। ਤਾਂ ਜਿਨ੍ਹਾਂ ਨੇ ਹਾਲੇ ਤੱਕ ਸਾਡਾ YouTube ਚੈਨਲ ਸਬਸਕ੍ਰਾਈਬ ਨਹੀਂ ਕੀਤਾ ਪਹਿਲਾਂ ਤਾਂ YouTube ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਪ੍ਰੈਸ ਕਰ ਲਵੋ ਤਾਂ ਕਿ ਜਿਹੜੀ ਵੀ ਨਵੀਂ ਅਪਡੇਟ ਆਵੇਗੀ ਰਿਜ਼ਲਟ ਦੇ ਰਿਗਾਰਡਿੰਗ, ਆਨਸਰ ਕੀ ਦੇ ਰਿਗਾਰਡਿੰਗ, ਟਾਈਪਿੰਗ ਟੈਸਟ ਦੀ ਸ਼ਾਰਟਲਿਸਟਿੰਗ ਦੇ ਰਿਗਾਰਡਿੰਗ ਉਹ ਤੁਹਾਨੂੰ ਮਿਲਦੀ ਰਹੇ। ਤਾਂ ਟਾਈਪਿੰਗ ਟੈਸਟ ਨੂੰ ਆਪਾਂ ਪਹਿਲੇ ਡਿਸਕਸ ਕਰਦੇ ਹਾਂ ਕਿ ਟਾਈਪਿੰਗ ਟੈਸਟ ਕੀ ਰਹੇਗਾ, ਇਹਦੇ ਵਿੱਚ ਕੀ ਚੀਜ਼ਾਂ ਇੰਕਲੂਡ ਹੋਣਗੀਆਂ, ਕੀ ਮੰਗਾਂ PTPLSB ਵਾਲਿਆਂ ਨੇ ਰੱਖੀਆਂ ਨੇ ਕਿ ਟਾਈਪਿੰਗ ਟੈਸਟ ਨੂੰ ਕੁਆਲੀਫਾਈ ਕਰਨ ਲਈ ਕੀ ਚੀਜ਼ਾਂ ਲੋੜੀਂਦਾ ਨੇ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਦੇਖਣਾ ਹੈ ਤਾਂ ਕਿ ਤੁਹਾਨੂੰ ਟਾਈਪਿੰਗ ਟੈਸਟ ਦੇ ਰਿਗਾਰਡਿੰਗ ਸਾਰੀ ਡਿਟੇਲਸ ਮਿਲ ਜਾਣ। ਟਾਈਪਿੰਗ ਟੈਸਟ ਜਿਹੜਾ ਹੋਵੇਗਾ ਉਹ ਤੁਹਾਨੂੰ ਪਤਾ ਹੀ ਹੈ ਕਿ ਇਹਦੇ ਵਿੱਚ ਸਪੀਡ ਪਹਿਲੇ ਚਾਹੀਦੀ ਹੁੰਦੀ ਹੈ। ਦੋ ਲੈਂਗੁਏਜਸ ਵਿੱਚ ਹੋਵੇਗਾ, ਪੰਜਾਬੀ ਅਤੇ ਇੰਗਲਿਸ਼ ਵਿੱਚ। ਬੱਚਿਆਂ ਨੂੰ ਪਤਾ ਹੀ ਹੋਵੇਗਾ ਪੰਜਾਬੀ ਅਤੇ ਇੰਗਲਿਸ਼ ਵਿੱਚ ਟਾਈਪਿੰਗ ਟੈਸਟ ਹੋਣਾ ਹੈ। ਸਭ ਤੋਂ ਪਹਿਲਾਂ ਤੇ PTPLSB ਵੱਲੋਂ ਜਿਹੜੀ ਸਪੀਡ ਦੀ ਮੰਗ ਕੀਤੀ ਗਈ ਹੈ ਆਪਾਂ ਸਪੀਡ ਦੇ ਰਿਗਾਰਡਿੰਗ ਡਿਸਕਸ ਕਰਦੇ ਹਾਂ। ਤਾਂ ਇੰਗਲਿਸ਼ ਵਿੱਚ ਇਹਨਾਂ ਨੇ 30 ਵਰਡਸ ਪਰ ਮਿੰਟ ਦੇ ਸਪੀਡ ਮੰਗੀ ਹੈ। 30 ਵਰਡਸ ਪਰ ਮਿੰਟ ਦੀ ਸਪੀਡ ਤੁਹਾਡੀ ਇੰਗਲਿਸ਼ ਵਿੱਚ ਹੋਣੀ ਚਾਹੀਦੀ ਹੈ ਸ਼ਾਰਟ ਹੈਂਡ, ਅਤੇ ਪੰਜਾਬੀ ਵਿੱਚ ਤੁਹਾਡੀ ਸੇਮ ਹੀ ਸਪੀਡ ਮੰਗੀ ਉਹਨਾਂ ਨੇ 30 ਵਰਡਸ ਪਰ ਮਿੰਟ ਦੀ। ਤਾਂ ਬੱਚੇ ਇਸ ਚੀਜ਼ ਦਾ ਧਿਆਨ ਰੱਖਣ ਕਿ 30 ਵਰਡਸ ਪਰ ਮਿੰਟ ਦੀ ਸਪੀਡ ਉਹਨਾਂ ਦੀ ਹੋਣੀ ਚਾਹੀਦੀ ਹੈ। ਜਿਹੜੇ ਬੱਚੇ ਤਿਆਰੀ ਕਰ ਰਹੇ ਨੇ PTPLSB ਕਲਰਕ ਦੇ ਟਾਈਪਿੰਗ ਟੈਸਟ ਲਈ ਤਾਂ ਉਹ ਚੀਜ਼ ਨੂੰ ਧਿਆਨ ਵਿੱਚ ਰੱਖਣ ਕਿ ਉਹਨਾਂ ਨੂੰ ਆਪਣੀ ਸਪੀਡ 30 ਵਰਡਸ ਪਰ ਮਿੰਟ ਦੀ ਬਣਾ ਕੇ ਰੱਖਣੀ ਪਵੇਗੀ। ਐਂਡ ਪੰਜਾਬੀ ਵਿੱਚ ਵੀ ਸੇਮ ਹੀ 30 ਵਰਡਸ ਪਰ ਮਿੰਟ ਦੀ ਉਹਨਾਂ ਨੂੰ ਆਪਣੀ ਸਪੀਡ ਚਾਹੀਦੀ ਹੈ। ਨੰਬਰ ਆਫ ਟੈਸਟ ਕਿੰਨੇ ਹੋਣਗੇ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਦੋ ਟੈਸਟ ਹੋਣੇ ਨੇ ਟਾਈਪਿੰਗ ਟੈਸਟ ਦੇ। ਦੋ ਟਾਈਪਿੰਗ ਟੈਸਟ ਹੋਣਗੇ, ਇੱਕ ਹੋਵੇਗਾ ਇੰਗਲਿਸ਼ ਲੈਂਗੁਏਜ ਦਾ, ਇੱਕ ਹੋਵੇਗਾ ਪੰਜਾਬੀ ਲੈਂਗੁਏਜ ਦਾ। ਇਹ ਚੀਜ਼ਾਂ ਬੱਚਿਆਂ ਨੂੰ ਆਲਰੇਡੀ ਪਤਾ ਹੋਣਗੀਆਂ, ਆਪਾਂ ਰਿਵਾਈਜ਼ ਕਰਵਾ ਰਹੇ ਹਾਂ ਕਿ ਦੋ ਟੈਸਟ ਹੋਣਗੇ ਟਾਈਪਿੰਗ ਦੇ, ਇੱਕ ਇੰਗਲਿਸ਼ ਦਾ ਹੋਵੇਗਾ ਅਤੇ ਇੱਕ ਪੰਜਾਬੀ ਦਾ ਹੋਵੇਗਾ। ਤਾਂ ਦੋਨੋਂ ਲੈਂਗੁਏਜਸ ਵਿੱਚ ਤੁਸੀਂ ਆਪਣੀ ਟਾਈਪਿੰਗ ਦੀ ਸਪੀਡ ਹੈ ਉਹਦੀ ਐਕੂਰੇਸੀ ਨੂੰ ਸਹੀ ਰੱਖਣਾ ਹੈ ਅਤੇ ਦੋਨਾਂ ਲੈਂਗੁਏਜਸ ਹੀ ਪ੍ਰੈਕਟਿਸ ਕਰਨੀ ਹੈ ਤੁਸੀਂ। ਨੈਕਸਟ ਆਪਾਂ ਡਿਸਕਸ ਕਰੀਏ ਤਾਂ ਫੌਂਟ ਕਿਹੜਾ ਰਹੇਗਾ। ਪੰਜਾਬੀ ਲਈ ਜਿਹੜਾ ਫੌਂਟ ਰਹੇਗਾ ਉਹ ਰਹੇਗਾ ਰਾਵੀ। ਪੰਜਾਬੀ ਲਈ ਤੁਸੀਂ ਰਾਵੀ ਫੌਂਟ ਯੂਜ਼ ਕਰਨਾ ਹੈ ਜਦੋਂ ਵੀ ਪ੍ਰੈਕਟਿਸ ਕਰਨੀ ਹੈ, ਕਿਉਂਕਿ ਐਗਜ਼ਾਮ ਦੇ ਵਿੱਚ ਵੀ ਰਾਵੀ ਫੌਂਟ ਹੀ ਯੂਜ਼ ਹੋਵੇਗਾ। ਐਡਵਰਟਾਈਜ਼ਮੈਂਟ ਵਿੱਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਰਾਵੀ ਫੌਂਟ ਹੀ ਯੂਜ਼ ਹੋਵੇਗਾ ਤੁਹਾਡਾ ਟੈਸਟ ਦੇ ਟਾਈਮ ਤੇ, ਟਾਈਪਿੰਗ ਟੈਸਟ ਦੇ ਟਾਈਮ ਤੇ। ਤਾਂ ਬੱਚੇ ਜਿਹੜੇ ਵੀ ਪ੍ਰੈਕਟਿਸ ਕਰ ਰਹੇ ਨੇ ਉਹ ਰਾਵੀ ਫੌਂਟ ਵਿੱਚ ਹੀ ਕਰਨ, ਇਹ ਚੀਜ਼ ਦਾ ਬੱਚੇ ਖਾਸ ਕਰ ਧਿਆਨ ਰੱਖਣ। ਅਤੇ ਇੰਗਲਿਸ਼ ਲੈਂਗੁਏਜ ਲਈ ਕੋਈ ਵੀ ਫੌਂਟ ਚਲੇਗਾ, ਮੋਸਟਲੀ ਉਹ ਏਰੀਅਲ ਯੂਜ਼ ਹੁੰਦਾ ਹੈ। ਤਾਂ ਮੇਨ ਜਿਹੜਾ ਫੋਕਸ ਕਰਨਾ ਆਪਾਂ ਪੰਜਾਬੀ ਲੈਂਗੁਏਜ ਦੇ ਉੱਪਰ ਕਰਨਾ ਹੈ। ਪੰਜਾਬੀ ਵਿੱਚ ਰਾਵੀ ਫੌਂਟ ਵਿੱਚ ਤੁਹਾਡੀ ਟਾਈਪਿੰਗ ਟੈਸਟ ਹੋਵੇਗਾ, ਇਸ ਚੀਜ਼ ਦਾ ਬੱਚੇ ਖਾਸ ਕਰ ਧਿਆਨ ਰੱਖਣ। ਨੈਕਸਟ ਆਪਾਂ ਗੱਲ ਕਰਦੇ ਹਾਂ ਕਿ ਕਿੱਦਾਂ ਤੁਸੀਂ ਆਪਣੀ ਪ੍ਰਿਪਰੇਸ਼ਨ ਕਰਨੀ ਹੈ ਟਾਈਪਿੰਗ ਟੈਸਟ ਦੇ ਰਿਗਾਰਡਿੰਗ। ਸਾਰੀ ਡਿਟੇਲਸ ਤੁਹਾਨੂੰ ਮਿਲ ਹੀ ਗਈਆਂ ਹੋਣਗੀਆਂ ਕਿ ਤੁਸੀਂ ਟਾਈਪਿੰਗ ਟੈਸਟ ਵਿੱਚ ਕਿਸ ਚੀਜ਼ ਦਾ ਧਿਆਨ ਰੱਖਣਾ ਹੈ, ਤੁਹਾਡੀ ਲੈਂਗੁਏਜ ਕਿਹੜੀ ਚਾਹੀਦੀ ਹੈ। ਟਾਈਪਿੰਗ ਵਿੱਚ ਦੋਨਾਂ ਤੁਹਾਨੂੰ ਲੈਂਗੁਏਜ ਦੱਸ ਦਿੱਤੀਆਂ ਨੇ ਕਿ ਇੰਗਲਿਸ਼ ਅਤੇ ਪੰਜਾਬੀ ਦੋਨਾਂ ਵਿੱਚ ਤੁਹਾਡਾ ਟਾਈਪਿੰਗ ਟੈਸਟ ਹੋਵੇਗਾ। ਦੋ ਟੈਸਟ ਹੋਣਗੇ, ਇੰਗਲਿਸ਼ ਲੈਂਗੁਏਜ ਤੇ ਪੰਜਾਬੀ ਲੈਂਗੁਏਜ ਦਾ। 30 ਵਰਡਸ ਪਰ ਮਿੰਟ ਪਰ ਲੈਂਗੁਏਜ ਤੁਹਾਡੀ ਸਪੀਡ ਹੋਣੀ ਚਾਹੀਦੀ ਹੈ ਅਤੇ ਪੰਜਾਬੀ ਲੈਂਗੁਏਜ ਲਈ ਤੁਹਾਡਾ ਰਾਵੀ ਫੌਂਟ ਯੂਜ਼ ਹੋਵੇਗਾ। ਇਹ ਚੀਜ਼ਾਂ ਬੱਚੇ ਕਲੀਅਰ ਕਰ ਲੈਣ।
ਨੈਕਸਟ ਆਪਾਂ ਜੋ ਤੁਹਾਨੂੰ ਦੱਸਿਆ ਹੈ ਕਿ ਟਾਈਪਿੰਗ ਟੈਸਟ ਦੇ ਲਈ ਤੁਹਾਨੂੰ ਕਿੱਦਾਂ ਪ੍ਰੈਪਰੇਸ਼ਨ ਕਰਨੀ ਹੈ, ਉਹਦੇ ਲਈ ਤੁਸੀਂ ਕਿੱਦਾਂ ਪ੍ਰਿਪੇਅਰ ਕਰ ਸਕਦੇ ਹੋ ਆਪਣੇ ਆਪ ਨੂੰ। ਤਾਂ ਟਾਈਪਿੰਗ ਟੈਸਟ ਕਾਫੀ ਈਜ਼ੀ ਹੁੰਦਾ ਹੈ। ਆਪਾਂ ਸਾਰੇ ਇਹਨੂੰ ਐਵੇਂ ਹੀ ਇੱਕ ਕਾਫੀ ਵੱਡੀ ਗੱਲ ਬਣਾ ਕੇ ਬਹਿ ਜਾਂਦੇ ਹਾਂ ਕਿ ਟਾਈਪਿੰਗ ਟੈਸਟ ਕਲੀਅਰ ਕਰਨਾ ਮੁਸ਼ਕਿਲ ਹੈ, ਟਾਈਪਿੰਗ ਟੈਸਟ ਬਹੁਤ ਟਫ ਹੁੰਦਾ ਹੈ, ਸਾਡੇ ਕੋਲ ਸਪੀਡ ਨਹੀਂ ਮੇਨਟੇਨ ਹੋ ਸਕਦੀ, ਆਪਾਂ ਕਾਫੀ ਇਹਨੂੰ ਮੁਸ਼ਕਿਲ ਸਮਝਦੇ ਤਾਂ ਕੈਂਡੀਡੇਟਸ। ਬਟ ਟਾਈਪਿੰਗ ਟੈਸਟ ਜਿਹੜੇ ਬੱਚੇ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਲਈ ਬਹੁਤ ਹੀ ਈਜ਼ੀ ਹੈ। ਅਪਰੋਕਸੀਮੇਟ ਜੇ ਤੁਸੀਂ 30 ਤੋਂ 40 ਦਿਨ ਪਰ ਲੈਂਗੁਏਜ ਪ੍ਰੈਕਟਿਸ ਕਰਦੇ ਰਹਿੰਦੇ ਹੋ, ਲਾਈਕ ਇੰਗਲਿਸ਼ ਨੂੰ ਵੀ ਤੁਸੀਂ 30 ਤੋਂ 40 ਡੇਜ਼ ਦਿੰਦੇ ਹੋ ਅਤੇ ਪੰਜਾਬੀ ਨੂੰ ਵੀ ਤੁਸੀਂ 30 ਤੋਂ 40 ਡੇਜ਼ ਦਿੰਦੇ ਹੋ, ਤਾਂ ਤੁਸੀਂ ਇੱਕ ਵਧੀਆ ਤਰੀਕੇ ਨਾਲ ਟਾਈਪਿੰਗ ਟੈਸਟ ਕਲੀਅਰ ਕਰ ਸਕਦੇ ਹੋ, ਚਾਹੇ ਉਹ ਇੰਗਲਿਸ਼ ਲੈਂਗੁਏਜ ਦਾ ਹੋਵੇ ਜਾਂ ਪੰਜਾਬੀ ਲੈਂਗੁਏਜ ਦਾ। ਤਾਂ ਤੁਹਾਨੂੰ ਪ੍ਰੈਕਟਿਸ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਪ੍ਰੈਕਟਿਸ ਕਰਦੇ ਰਹੇ ਹੋ ਪੂਰੀ, ਤਾਂ ਤੁਸੀਂ ਆਰਾਮ ਨਾਲ ਆਪਣਾ ਟਾਈਪਿੰਗ ਟੈਸਟ ਕਲੀਅਰ ਕਰ ਸਕਦੇ ਹੋ। ਟਾਈਪਿੰਗ ਟੈਸਟ ਤੁਹਾਡੇ ਲਈ ਕੋਈ ਵੱਡੀ ਗੱਲ ਨਹੀਂ ਰਹੇਗੀ। ਤਾਂ ਆਪਾਂ ਗੱਲ ਕਰਦੇ ਹਾਂ ਕਿ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਹੈ ਟਾਈਪਿੰਗ ਟੈਸਟ ਦੀ ਪ੍ਰੈਪਰੇਸ਼ਨ ਵੇਲੇ। ਸਭ ਤੋਂ ਪਹਿਲਾਂ मैं तुहानू दसदा कि तुहाडी सिटिंग पोजीशन सही होनी चाहिए है, अपना बैठने का तरीका तुहानू सैट करना चाहिए। सब तो पहला एक कंफर्टेबल चेयर लैके तुसीं प्रैक्टिस करनी है। जिहड़ा तुहाडा पीसी है, कंप्यूटर है, ओहदा जिहड़ा टेबल है वो बिल्कुल तुहाडे हाइट के अकॉर्डिंग होना चाहिए है, तुहाडे कमर तक आना चाहिए है, तां जो तुसीं बैठ के तुहाडी आराम जिहड़ी बाहां ने आराम नाल रेस्टिंग मोड विच होण अते हत्थ तुहाडे प्रॉपर कीबोर्ड तक पहुंच सकण। तां इस चीज़ दा तुसीं ध्यान रखना है। तुहाडी जिहड़ी बैक है प्रॉपर सीधी होनी चाहिए टाइपिंग टेस्ट वेले। जे तुसीं चेयर ते बैठे हो तो तुहाडी बैक बिल्कुल सीधी होनी चाहिए है। तुहाडा जिहड़ा देखना है, तुहाडी नज़र बिल्कुल पीसी वाली साइड ते होनी चाहिए है। एंड पीसी ते जिहड़े तुहाडे हत्थ ने कीबोर्ड ते एकदम ईजीली अप्रोचेबल होने चाहिए ने। इस चीज़ दा बच्चा ने खासकर ध्यान रखना है कि पीसी बिल्कुल तुहाडे क्लोज होवे, ज्यादा दूर भी ना होवे, तुहाडे हाथ प्रॉपर पीसी दे कीबोर्ड तक पहुंचते होण अते तुहाडी नज़र बिल्कुल सीधी होवे। पीसी दी स्क्रीन दे मिड विच तुसीं अपनी नज़रां अड़ाणीਆਂ ने, हमेशा मिड वाली तुसीं अपनी पीसी नज़रां फोकस रखणीਆਂ ने अते बैक बिल्कुल सीधी होनी चाहिए है। तुहाडी अपनी बैक बिल्कुल सीधी रख के तुसीं टाइपिंग दी जदों प्रैक्टिस करनी है, क्योंकि जदों तुसीं टाइपिंग टेस्ट देण जाओगे जिन्ना तुहाडा पोस्चर सही होवेगा बॉडी दा उन्नी जल्दी तुसीं अपनी स्पीड मेंटेन रख सकोगे। तो सिटिंग पोजीशन के ऊपर खासकर ध्यान रखना है बच्चों ने कि बैक बिल्कुल सीधी होवे, नज़रां बिल्कुल पीसी वाल होण। जिवें तुहानूं मैं दस ही दित्ता है कि आईज पोजीशन सीधियां तुहाडियां पीसी वाली साइड ते होनी चाहिए ने, बिल्कुल पीसी वाल देखना है, बिल्कुल भी कीबोर्ड वाल देख के टाइपिंग नहीं करनी है। जो तो भी प्रैक्टिस करनी है कीबोर्ड वाल देख के बिल्कुल नहीं करनी है। तुहाडी नज़रां बिल्कुल पीसी वाल होनी चाहिए ने, कीबोर्ड वाल बिल्कुल नहीं देखना है, कीबोर्ड वाल बिल्कुल तुसीं नहीं देखना है। ये चीज़ का बच्चे ध्यान रखना, कीबोर्ड वाल बिल्कुल नहीं देखना है, देखना है सिर्फ पीसी वाल। जिहड़ी कंप्यूटर स्क्रीन लगी है कंप्यूटर स्क्रीन वाली तुहाडा ध्यान होना चाहिए है। नैक्सट चीज़ जिहड़ी तुहानूं ध्यान रखनी है तुसीं अपनी प्रैपरेशन वेले तां कीबोर्ड दे टाइप दे उपर कीबोर्ड टाइप चेंज करके तुसीं प्रैक्टिस करनी है। इंग्लिश दी प्रैक्टिस लई तुसीं क्वाटी कीबोर्ड यूज करना है, इंग्लिश लई क्वाटी कीबोर्ड आंदा है जिहड़ा ओहदा तुसीं यूज करना है। अते जदों पंजाबी लैंग्वेज दी गल करदे हां आपां पंजाबी लई तुसीं रावी कीबोर्ड यूज करना है। रावी एक स्पेसिफिक कीबोर्ड आंदा है, तुसीं उसी कीबोर्ड उपर तुसीं अपनी प्रैपरेशन करनी है। तो जेड़े बच्चे वाले प्रैपरेशन शुरू करन लगे ने तो सब तो पहले अपना कीबोर्ड टाइप चूज सही करियो। तुहाडा इंग्लिश लई तुसीं क्वाटी कीबोर्ड यूज करना है अते पंजाबी लई तुसीं रावी कीबोर्ड ही यूज करना है। एक स्पेसिफिक कीबोर्ड आंदा है तो उस ऊपर तुसीं प्रैक्टिस करनी है पंजाबी लैंग्वेज दी। तो इस चीज़ का बच्चे ध्यान रखन। नैक्सट आपां गल करदे हां तो हैंड मोशन, तुहाडे हत्थां दी पोजीशन, हत्थां दी हरकत किदां दी होनी चाहिए है। जेड़े भी जो आप टाइपिंग करते हाँ सब तो पहला तुहाडी नज़र स्क्रीन वाल होनी चाहिए है। जो तुसीं स्क्रीन तो कर रहे हो टाइपिंग, सॉफ्टवेयर टाइपिंग करते पे हो, जो तुसीं हार्डवेयर टाइपिंग करते पे हो तो तुहाडी नज़रां पेज तो कंप्यूटर वाल मूव करने चाहिए हैं अते कीबोर्ड वाल बिल्कुल नहीं देखना है। हत्थां दी तुहाडी पोजीशन प्रॉपर होनी चाहिए है। इहदा एक प्रॉपर कोर्स साडी वैबसाइट ऊपर चलदा पिया है, उत्ते तुसीं देख सकते हो। वैबसाइट ऊपर प्रॉपर टाइपिंग स्किल्स आपां मेंशन कीतियां ने कि तुहाडे हत्थां दी पोजीशन किदां होनी चाहिए है, केड़ी की दे ऊपर केड़ी फिंगर होनी चाहिए है। यह चीज़ें सब हमारी वेबसाइट पर मेंशन ने, प्रॉपर एक पिक्चर मेंशन की है आपां ओदे ते तुहाडी प्रॉपर आपां दस्सिया है कि केड़ी फिंगर केड़ी की दे ऊपर होनी चाहिए है अते किदां तुहाडी फिंगर मूव करेगी। बिकॉज़ जदों तुहाडी हाथां दी मूवमेंट हाथां दा मोशन एकदम सैट होवेगा, अपने माइंड विच तुसीं प्रैक्टिस करदे पे हो तां बिल्कुल तुहाडी स्पीड भी मेंटेन रहेगी अते तुसीं जिहड़ी गलतियां ने वो भी कट करोगे। तो हमेशा अपने हाथां दी मूवमेंट दे ऊपर ज्यादा ध्यान रखना है तुसीं अपनी प्रैक्टिस करते वेले। परफेक्शन आनी चाहिए तुहाडे लिखण दे विच। हमेशा तुसीं इस चीज़ का ध्यान रखना है कि तुहाडी जिहड़ी वर्डिंग है, तुहाडे जिहड़े सेंटेंस मेकिंग है, जो तुसीं टाइप कर रहे हो टाइपिंग बिल्कुल भी परफेक्ट होनी चाहिए है।
बिल्कुल भी ਉਹਦੇ ਵਿੱਚ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ ਨੇ। 100% परफेक्शन ਦੇ ਨਾਲ ਤੁਸੀਂ ਕੋਸ਼ਿਸ਼ ਕਰਨੀ ਹੈ ਕਿ 100% परफेक्शन ਆਵੇ ਤੁਹਾਡੀ ਟਾਈਪਿੰਗ ਦੇ ਵਿੱਚ, ਬਿਕੋਜ਼ ਜਿੰਨੀ ਘੱਟ ਤੁਹਾਡੀ ਗਲਤੀਆਂ ਹੋਣਗੀਆਂ ਉਹਨੇ ਜ਼ਿਆਦਾ ਤੁਹਾਡੇ ਚਾਂਸਸ ਹੋਣਗੇ ਟਾਈਪਿੰਗ ਟੈਸਟ ਕੁਆਲੀਫਾਈ ਕਰਨ ਦੇ ਲਈ। ਤਾਂ ਜਿਹੜੇ ਬੱਚੇ ਵੀ ਪ੍ਰੈਕਟਿਸ ਕਰ ਰਹੇ ਨੇ ਆਪਣੀ परफेक्शन ਦੇ ਉੱਪਰ ਪ੍ਰੋਪਰ ਧਿਆਨ ਰੱਖਣਾ ਹੈ, ਤੁਸੀਂ ਨਾਲ ਹੀ ਨਾਲ ਬਾਕੀ ਚੀਜ਼ਾਂ ਤੇ ਵੀ ਧਿਆਨ ਰੱਖਣਾ ਹੈ। फिंगर पोजिशनिंग ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਿਆ ਹਾਂ ਕਿ ਫਿੰਗਰ ਦੀ ਪੋਜੀਸ਼ਨਿੰਗ ਤੁਹਾਡੀ ਉਸ ਹਿਸਾਬ ਨਾਲ ਹੋਣੀ ਚਾਹੀਦੀ ਹੈ ਕਿ ਕਿਸ ਚੀਜ਼ ਦੇ ਉੱਪਰ ਤੁਹਾਡੀ ਕਿਹੜੀ ਫਿੰਗਰ ਆਣੀ ਹੈ। ਇਹ ਚੀਜ਼ ਦੀ ਪ੍ਰੋਪਰ ਡਿਟੇਲ ਸਾਡੇ ਵੈਬਸਾਈਟ ਦੇ ਉੱਪਰ ਆਪਾਂ ਮੈਂਸ਼ਨ ਕੀਤੀ ਹੈ ਕਿ ਕਿੱਦਾਂ ਤੁਸੀਂ ਆਪਣੀ ਫਿੰਗਰ ਦੀ ਪੋਜੀਸ਼ਨਿੰਗ ਸਹੀ ਰੱਖ ਸਕਦੇ ਹੋ। ਤਾਂ ਇਸ ਚੀਜ਼ ਦਾ ਬੱਚੇ ਧਿਆਨ ਰੱਖਣ ਕਿ ਆਪਣੀ ਫਿੰਗਰ ਪੋਜੀਸ਼ਨਿੰਗ ਦਾ ਵੀ ਉਹਨਾਂ ਨੇ ਧਿਆਨ ਰੱਖਣਾ ਹੈ ਕਿ ਕਿਹੜੀ ਫਿੰਗਰ ਕਿਹੜੀ ਵਰਡ ਦੇ ਉੱਪਰ ਆਵੇਗੀ, ਬਿਕੋਜ਼ ਇਹ ਚੀਜ਼ ਤੁਹਾਡੀ ਟਾਈਪਿੰਗ ਸਪੀਡ ਨੂੰ ਬਹੁਤ ਮੈਟਰ ਕਰਦੀ ਹੈ। जो तुम कुछ टाइप करते हो तो ਉਹਦੇ ਲਈ ਤੁਹਾਡੀ ਫਿੰਗਰ ਪੋਜੀਸ਼ਨਿੰਗ ਬਹੁਤ ਮੈਟਰ ਕਰਦੀਆਂ ਨੇ। ਤਾਂ ਫਿੰਗਰ ਪੋਜੀਸ਼ਨਿੰਗ ਉੱਪਰ ਤੁਸੀਂ ਖਾਸ ਕਰ ਧਿਆਨ ਦੇਣਾ ਹੈ। ਨੈਕਸਟ ਗੱਲ ਕਰਦੇ ਆਪਾਂ ਟੈਕਸਟ ਰੀਡਿੰਗ ਦੀ। ਤਾਂ ਜਦੋਂ ਤੁਸੀਂ ਟਾਈਪ ਕਰਦੇ ਹੋ ਕਾਫੀ ਬੱਚੇ ਧਿਆਨ ਦਿੰਦੇ ਨੇ ਕਿ ਉਹਨਾਂ ਟਾਈਪਿੰਗ ਦੇ ਨਾਲ ਰੀਡਿੰਗ ਵਾਲਾ ਟਾਈਮ ਕਾਫੀ ਵੇਸਟ ਹੋ ਜਾਂਦਾ ਹੈ। ਤਾਂ ਰੀਡਿੰਗ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਜਦੋਂ ਪੇਪਰ ਹੋਵੇਗਾ ਤਾਂ ਹਾਰਡ ਕਾਪੀ ਤੋਂ ਤੁਸੀਂ ਟਾਈਪਿੰਗ ਕਰਨੀ ਹੈ। जो ਤੁਹਾਡਾ ਟਾਈਪਿੰਗ ਟੈਸਟ ਹੋਵੇਗਾ ਤਾਂ ਹਾਰਡ ਕਾਪੀ ਤੋਂ ਤੁਹਾਨੂੰ ਟਾਈਪਿੰਗ ਕਰਨ ਲਈ ਦਿੱਤਾ ਜਾਵੇਗਾ, मतलब कि एक पेपर दिता जाएगा ਤੁਹਾਨੂੰ, पेपर तो देख के ਤੁਸੀਂ ਅੱਗੇ ਟਾਈਪ ਕਰਨਾ ਹੈ। ਤਾਂ ਇਹਦੇ ਵਿੱਚ ਹੀ ਕਾਫੀ ਬੱਚੇ ਆਪਣੇ ਆਪ ਨੂੰ ਲੋ ਫੀਲ ਕਰ ਲੈਂਦੇ ਨੇ ਕਿ ਹਾਂ ਮੈਂ ਪ੍ਰੈਕਟਿਸ ਜਿਹੜੀ ਕੀਤੀ ਸੀ ਸੌਫਟਵੇਅਰ ਦੇ ਉੱਪਰ ਕੀਤੀ ਸੀ, ਸਕਰੀਨ ਤੋਂ ਦੇਖ ਕੇ ਲਿਖਣਾ ਸਿੱਖਿਆ ਸੀ, ਬਟ ਪੇਪਰ ਤੋਂ ਲਿਖਣ ਵਿੱਚ ਕਾਫੀ ਬੱਚੇ ਟਫ ਮਹਿਸੂਸ ਕਰਦੇ ਨੇ, ਪ੍ਰੋਬਲਮ ਮਹਿਸੂਸ ਕਰਦੇ ਨੇ। ਬਟ ਇਹ ਕੁਝ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈ। ਜਿਹੜੇ ਬੱਚੇ ਸੌਫਟਵੇਅਰ ਤੋਂ ਤਿਆਰੀ ਕਰ ਰਹੇ ਨੇ ਉਹਦੇ ਲਈ ਉਹਨਾਂ ਦੀ ਟਾਈਪਿੰਗ ਸਪੀਡ ਵੱਧ ਜਾਵੇਗੀ। ਬਟ ਜਦੋਂ ਗੱਲ ਆਂਦੀ ਹੈ ਆਪਣੀ ਟੈਕਸਟ ਰੀਡਿੰਗ ਦੀ, ਜਦੋਂ ਹਾਰਡ ਕਾਪੀ ਤੋਂ ਤੁਸੀਂ ਕਰੋਗੇ ਤਾਂ ਉਹ ਕਾਫੀ ਈਜ਼ੀ ਹੋ ਜਾਂਦਾ ਹੈ, ਬਿਕੋਜ਼ ਪੇਪਰ ਤੁਸੀਂ ਆਪਣੀ ਅੱਖਾਂ ਦੇ ਸਾਹਮਣੇ ਰੱਖਣਾ ਹੈ, ਪੀਸੀ ਦੇ ਥੱਲੇ ਤੁਹਾਡਾ ਪੇਪਰ ਆਣਾ ਚਾਹੀਦਾ ਹੈ। ਪੇਪਰ ਨੂੰ ਤੁਸੀਂ ਦੇਖ ਕੇ ਨਾਲ ਹੀ ਨਾਲ ਤੁਸੀਂ ਟਾਈਪ ਕਰਨਾ ਹੈ। ਇੱਕ ਨਜ਼ਰ ਤੁਹਾਡੀ ਪੇਪਰ ਵੱਲ ਜਾਣੀ ਚਾਹੀਦੀ ਹੈ ਐਂਡ ਸੈਕਿੰਡ ਨਜ਼ਰ ਤੁਹਾਡੀ ਆਣੀ ਚਾਹੀਦੀ ਹੈ ਸਕਰੀਨ ਵੱਲ। ਕੀਬੋਰਡ ਵੱਲ ਬਿਲਕੁਲ ਵੀ ਤੁਸੀਂ ਨਹੀਂ ਦੇਖਣਾ ਹੈ। ਪੇਪਰ ਪਿਆ ਹੋਵੇਗਾ, ਪੇਪਰ ਨੂੰ ਤੁਸੀਂ ਆਪਣੀ ਸਕਰੀਨ ਦੇ ਥੱਲੇ ਰੱਖਣਾ ਹੈ। ਇੱਕ ਤੁਹਾਡੀ ਜਿਹੜੀ ਨਜ਼ਰ ਹੈ पेपर ऊपर आनी चाहिए है, देन सेकंड नजर ਤੁਹਾਡੀ ਜਾਣੀ ਚਾਹੀਦੀ ਹੈ पीसी ਦੇ ਉੱਪਰ। कीबोर्ड ਦੇ ਉੱਪਰ ਬਿਲਕੁਲ ਵੀ ਤੁਹਾਡੀ ਨਜ਼ਰ ਨਹੀਂ ਆਣੀ ਚਾਹੀਦੀ ਹੈ। ਸਿਰਫ ਪੇਪਰ ਅਤੇ पीसी ਦੇ ਉੱਪਰ ਤੁਹਾਡੀ ਨਜ਼ਰ ਘੁੰਮੇਗੀ ਅਤੇ ਇੱਕ ਵਰਡ ਤੋਂ ਅੱਗੇ ਦਾ ਹੀ ਤੁਸੀਂ ਹਮੇਸ਼ਾ ਰੀਡ ਕਰਨਾ ਹੈ। ਜੇ ਤੁਹਾਡੇ ਕੋਲ ਜਿਹੜਾ 10 ਵਰਡਸ ਲਿਖੇ ਨੇ ਤੁਸੀਂ ਸਭ ਤੋਂ ਪਹਿਲੇ ਇੱਕ ਸੈਂਟੈਂਸ ਪੂਰਾ ਲਿਖਿਆ ਹੈ, ਤੁਸੀਂ ਇੱਕ ਵਰਡ ਦੇ ਨਾਲ ਦੋ ਵਰਡ ਨਾਲ हमेशा रीड करने ने, सो दैट ਤੁਹਾਡੀ ਟਾਈਪਿੰਗ ਸਪੀਡ ਮੇਨਟੇਨ ਰਹੇ, ਤੁਹਾਨੂੰ ਬਾਰ-ਬਾਰ ਥੱਲੇ ਨਾ ਦੇਖਣਾ ਪਵੇ ਅਤੇ ਟਾਈਪਿੰਗ ਤੁਹਾਡੀ ਸਪੀਡ ਨਾਲ ਹੋਵੇ। ਐਸ ਚੀਜ਼ ਛੋਟੇ-ਛੋਟੀਆਂ ਗੱਲਾਂ ਨੇ, ਇਹ ਚੀਜ਼ਾਂ ਧਿਆਨ ਵਿੱਚ ਰੱਖਣ ਵਾਲੀਆਂ ਨੇ, ਕਿਉਂਕਿ ਬੱਚੇ ਇਹਨਾਂ ਗੱਲਾਂ ਵਿੱਚ ਹੀ ਪ੍ਰੋਬਲਮ ਆਨ ਕਰਕੇ ਆਪਣੇ ਟਾਈਪਿੰਗ ਟੈਸਟ ਕਲੀਅਰ ਨਹੀਂ ਕਰ ਪਾਉਂਦੇ ਨੇ। ਇਹ ਗੱਲਾਂ ਤੁਸੀਂ ਆਪਣੇ ਮਾਈਂਡ ਵਿੱਚ ਰੱਖੋਗੇ, ਧਿਆਨ ਨਾਲ ਕਰੋਗੇ ਤਿਆਰੀ, ਤਾਂ ਤੁਸੀਂ ਆਟੋਮੈਟਿਕਲੀ ਆਪਣੀ ਟਾਈਪਿੰਗ ਟੈਸਟ ਕਲੀਅਰ ਕਰ ਲਓਗੇ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਿਆ ਨੇ ਰਿਪੀਟ ਕਰਦਾ ਹਾਂ। सब तो पहला ਤੁਹਾਡਾ ਸਿਟਿੰਗ ਪੋਜੀਸ਼ਨ ਬਿਲਕੁਲ ਸਹੀ ਤਰੀਕੇ ਨਾਲ ਹੋਣਾ ਚਾਹੀਦਾ ਹੈ, ਬੈਕ ਸਟੇਟ ਹੋਣੀ ਚਾਹੀਦੀ ਹੈ, ਦੇਖਣਾ ਬਿਲਕੁਲ ਸਕਰੀਨ ਵੱਲ ਹੈ ਅਤੇ ਹੱਥ ਤੁਹਾਡੇ ਬਿਲਕੁਲ ਰੈਸਟ ਮੋਡ ਵਿੱਚ ਹੋਣੇ ਚਾਹੀਦੇ ਨੇ ਅਤੇ ਆਈ ਪੋਜੀਸ਼ਨ ਤੁਹਾਡੀ ਬਿਲਕੁਲ ਪੀਸੀ ਵੱਲ ਹੋਣੀ ਚਾਹੀਦੀ ਹੈ। ਕੀਬੋਰਡ ਟਾਈਪ ਤੁਸੀਂ ਤੁਹਾਨੂੰ ਮੈਂ ਦੱਸਿਆ ਹੀ ਹੈ, ਇੰਗਲਿਸ਼ ਲਈ ਕੁਆਟੀ ਯੂਜ਼ ਕਰਨਾ ਹੈ ਅਤੇ ਪੰਜਾਬੀ ਲਈ ਤੁਸੀਂ ਰਾਵੀ ਕੀਬੋਰਡ ਯੂਜ਼ ਕਰਨਾ ਹੈ ਅਤੇ ਕੀਬੋਰਡ ਚੇਂਜ ਕਰਕੇ ਤੁਸੀਂ ਪ੍ਰੈਕਟਿਸ ਕਰਨੀ ਹੈ, ਕਿਉਂਕਿ ਜਦੋਂ ਤੁਸੀਂ ਟਾਈਪਿੰਗ ਟੈਸਟ ਲਈ ਜਾਓਗੇ ਉੱਥੇ ਤੁਹਾਡੇ ਘਰ ਵਾਲਾ ਕੰਪਿਊਟਰ ਨਹੀਂ ਜਾਵੇਗਾ, कीबोर्ड नहीं जाएगा, कीबोर्ड हमेशा ऑनलाइन प्रोवाइड ਹੁੰਦਾ ਹੈ। ਤਾਂ ਕਈ ਬੱਚੇ ਇਸ ਚੀਜ਼ ਵਿੱਚ ਕੰਫਿਊਜ਼ ਹੋ ਜਾਂਦੇ ਨੇ ਕਿ ਕੀਬੋਰਡ ਚੇਂਜ ਹੈ, ਮੇਰੀ ਸਪੀਡ ਉਹਦੇ ਉੱਤੇ ਵਧੀਆ ਬਣੀ ਸੀ, ਤਾਂ ਤੁਸੀਂ ਕੀਬੋਰਡ ਚੇਂਜ ਕਰਕੇ ਹੀ ਆਪਣੀ ਪ੍ਰੈਕਟਿਸ ਕਰਨੀ ਹੈ, ਸੋ ਦੈਟ ਕੋਈ ਵੀ ਕੀਬੋਰਡ ਆ ਜਾਵੇ ਤੁਸੀਂ ਉਹਦੇ ਉੱਤੇ ਟਾਈਪਿੰਗ ਆਰਾਮ ਨਾਲ ਕਰ ਸਕੋ। ਹੈਂਡ ਮੋਸ਼ਨ ਤੁਹਾਡਾ ਬਿਲਕੁਲ ਮਾਈਂਡ ਦੇ ਵਿੱਚ ਸੈਟਿੰਗ ਹੋਣੀ ਚਾਹੀਦੀ ਹੈ, ਹੈਂਡ ਦੀ ਇੱਕਦਮ ਤੁਹਾਡਾ ਧਿਆਨ ਸਕਰੀਨ ਤੇ, ਹੱਥ ਦੀ ਮੋਸ਼ਨ ਸਿੱਧੀ ਹੋਣੀ ਚਾਹੀਦੀ ਹੈ, ਫਿੰਗਰ ਪੋਜੀਸ਼ਨਿੰਗ ਸਹੀ ਹੋਣੀ ਚਾਹੀਦੀ ਹੈ, ਫਿਰ ਹੀ ਤੁਸੀਂ ਆਪਣਾ ਦੋਨੇ ਪੁਆਇੰਟ ਇੰਟਰਰਿਲੇਟਡ ਨੇ, ਫਿੰਗਰ ਪੋਜੀਸ਼ਨਿੰਗ ਐਂਡ ਹੈਂਡ ਮੋਸ਼ਨ। ਜਿਹੜਾ ਤੁਹਾਡਾ ਹੱਥ ਚਲੇਗਾ ਉਦਾਂ ਤੁਹਾਡੀ ਫਿੰਗਰਸ ਚੱਲਣਗੀਆਂ ਐਂਡ ਉਸੇ ਹਿਸਾਬ ਨਾਲ ਤੁਹਾਡੇ ਵਰਡਸ ਟਾਈਪ ਹੋਣਗੇ। ਤਾਂ ਦੋਨਾਂ ਦਾ ਕੋਆਰਡੀਨੇਸ਼ਨ ਆਪਸ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਪਰਫੈਕਸ਼ਨ ਦੇ ਨਾਲ ਕੰਮ ਕਰਨਾ ਹੈ, ਬਿਲਕੁਲ ਵੀ ਮਿਸਟੇਕਸ ਨਹੀਂ ਕਰਨੀਆਂ ਨੇ, 100% ਪਰਫੈਕਸ਼ਨ ਨਾਲ ਤੁਸੀਂ ਕੰਮ ਕਰਨਾ ਹੈ ਆਪਣਾ ਜਿਹੜਾ ਵੀ ਕਰਨਾ ਹੈ ਟਾਈਪਿੰਗ ਦਾ। ਅਤੇ ਲਾਸਟ ਆਉਂਦਾ ਹੈ ਟੈਕਸਟ ਰੀਡਿੰਗ। ਇੱਕ ਵਰਡ ਤੋਂ ਅੱਗੇ ਦੋ ਵਰਡ ਤੁਸੀਂ ਜ਼ਿਆਦਾ ਰੀਡ ਕਰਨੇ ਨੇ, ਸੋ ਦੈਟ ਤੁਹਾਡਾ ਜਿਹੜਾ ਟਾਈਮ ਹੈ ਟੈਕਸਟ ਰੀਡਿੰਗ ਵਿੱਚ ਘੱਟ ਲੱਗੇ ਅਤੇ ਟਾਈਪਿੰਗ ਦੇ ਉੱਪਰ ਸਪੀਡ ਤੁਹਾਡੀ ਜ਼ਿਆਦਾ ਬਣ ਸਕੇ। ਇਸ ਤੋਂ ਇਲਾਵਾ ਜਿਹੜੇ ਐਡੀਸ਼ਨਲ ਮੈਂ ਤੁਹਾਨੂੰ ਟਿਪਸ ਦੇਣਾ ਚਾਹੁੰਦਾ ਹਾਂ ਜਿਹੜੇ ਤੁਹਾਡੇ ਪ੍ਰੈਪਰੇਸ਼ਨ ਲਈ ਕਾਫੀ ਕੰਮ ਆਣਗੇ, ਤੁਹਾਡੇ ਟਾਈਪਿੰਗ ਟੈਸਟ ਲਈ ਕਾਫੀ ਕੰਮ ਆਣਗੇ। ਇੱਕ ਤਾਂ ਤੁਸੀਂ ਜਦੋਂ ਪ੍ਰੈਕਟਿਸ ਕਰਨੀ ਹੈ 45 ਵਰਡਸ ਪਰ ਮਿੰਟ ਦੀ ਪ੍ਰੈਕਟਿਸ ਕਰਨੀ ਹੈ। ਤੁਸੀਂ ਜਿਹੜੇ ਬੱਚੇ ਪ੍ਰੈਕਟਿਸ ਕਰਦੇ ਪਏ ਨੇ ਸਭ ਤੋਂ ਪਹਿਲਾਂ ਤੁਸੀਂ 45 ਵਰਡਸ ਪਰ ਮਿੰਟ ਦੀ ਪ੍ਰੈਕਟਿਸ ਕਰਨੀ ਹੈ, ਕਿਉਂਕਿ ਜਦੋਂ ਤੁਸੀਂ 45 ਵਰਡਸ ਦੀ ਪ੍ਰੈਕਟਿਸ ਕਰੋਗੇ ਨਾ, ਜਦੋਂ ਤੁਸੀਂ ਟਾਈਪਿੰਗ ਟੈਸਟ ਦੇਣ ਜਾਓਗੇ ਤਾਂ ਅਪਰੋਕਸੀਮੇਟ ਤੁਹਾਡੀ ਟਾਈਪਿੰਗ ਸਪੀਡ ਆ ਜਾਏਗੀ 35।
35 वर्ड पर मिनट एंड ਸਾਨੂੰ ਚਾਹੀਦੀ ਹੈ 30 वर्ड्स पर मिनट ਜਿਹਦੀ ਸਾਨੂੰ ਰਿਕੁਆਇਰਮੈਂਟ ਹੈ PT+B ਵੱਲੋਂ 35 वर्ड पर मिनट ਦੀ ਰਿਕੁਆਇਰਮੈਂਟ ਹੈ। ਤਾਂ ਜੋ ਤੁਸੀਂ ਆਟੋਮੈਟਿਕਲੀ ਨਰਵਸਨੈਸ ਵਿੱਚ ਹੀ ਕਹਿ ਲਿਆ ਆਪਾਂ ਜਾਂ ਡਰ ਜਾਂਦੇ ਜਿਹੜੇ ਬੱਚੇ ਨਰਵਸਨੈਸ ਕਰਕੇ ਉਹਨਾਂ ਦੀ ਸਪੀਡ ਘਟ ਜਾਂਦੀ ਹੈ। ਜੇ ਤੁਸੀਂ 30 वर्ड पर मिनट ਦੀ ਐਟ ਹੋਮ ਕਰੋਗੇ ਪ੍ਰੈਕਟਿਸ ਘਰੇ ਪ੍ਰੈਕਟਿਸ ਕਰੋਗੇ ਤੁਸੀਂ 30 वर्ड पर मिनट ਦੀ ਤਾਂ ਆਟੋਮੈਟਿਕਲੀ ਉੱਥੇ ਜਾ ਕੇ ਤੁਹਾਡੀ 25 वर्ड पर मिनट ਰਹਿ ਜਾਵੇਗੀ ਸਪੀਡ ਤਾਂ ਆਟੋਮੈਟਿਕਲੀ ਤੁਸੀਂ ਡਿਸਕੁਆਲੀਫਾਈ ਹੋ ਜਾਓਗੇ ਪੇਪਰ ਦੇ ਲਈ ਜਿਹੜਾ ਤੁਸੀਂ ਟਾਈਪਿੰਗ ਟੈਸਟ ਦੋਗੇ ਉਹ ਤੋਂ ਡਿਸਕੁਆਲੀਫਾਈ ਹੋ ਜਾਓਗੇ। ਤਾਂ ਮੈਂ ਚਾਹਣਾ ਹਾਂ ਕਿ ਤੁਸੀਂ ਡਿਸਕੁਆਲੀਫਾਈ ਨਾ ਹੋ ਤਾਂ ਘਰੇ ਬੈਠੇ ਤੁਸੀਂ ਜਦੋਂ ਵੀ ਪ੍ਰੈਕਟਿਸ ਕਰਨੀ ਹੈ 45 वर्ड्स पर मिनट ਦੀ ਪ੍ਰੈਕਟਿਸ ਕਰਨੀ ਹੈ ਸੋ ਦੈਟ ਜੇ ਡਿਕਰੀਜ਼ ਹੁੰਦਾ ਵੀ ਉੱਥੇ ਜਾ ਕੇ ਨਰਵਸਨੈਸ ਵਿੱਚ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਇਹ ਚੀਜ਼ ਦਾ ਬੱਚੇ ਖਾਸ ਕਰ ਧਿਆਨ ਰੱਖਣ। ਇਸ ਤੋਂ ਇਲਾਵਾ ਤੁਸੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਪ੍ਰੈਕਟਿਸ ਜਿਹੜੀ ਤੁਸੀਂ ਕਰਨੀ ਹੈ ਸੌਫਟਵੇਅਰ ਤੋਂ ਕਰਨੀ ਸਭ ਤੋਂ ਪਹਿਲੇ ਸੌਫਟਵੇਅਰ ਰੀਡਿੰਗ ਤੋਂ। ਸੌਫਟਵੇਅਰ ਰੀਡਿੰਗ मतलब कि ਤੁਸੀਂ पीसी ਤੋਂ ਦੇਖ ਕੇ ਹੀ ਸਭ ਤੋਂ ਪਹਿਲੇ ਟਾਈਪਿੰਗ ਕਰਨੀ ਹੈ। ਟੈਕਸਟ ਦਾ ਜਿੱਦਾਂ ਤੁਸੀਂ ਟਾਈਪਿੰਗ ਮਾਸਟਰ ਯੂਜ਼ ਕਰਦੇ ਕਾਫੀ ਬੱਚੇ ਪ੍ਰੈਕਟਿਸ ਲਈ ਤਾਂ ਸਕਰੀਨ ਦੇ ਉੱਪਰ ਵਰਡ ਟੈਕਸਟ ਸ਼ੋ ਹੁੰਦਾ ਹੈ ਤਾਂ ਅਸੀਂ ਉਹਨੂੰ ਹੀ ਦੇਖ ਕੇ ਲਿਖਦੇ ਹਾਂ। ਜਿਹੜੀ ਤੁਸੀਂ ਨੈਕਸਟ ਕਰਨੀ ਹੈ ਆਪਣੀ ਪ੍ਰੈਪਰੇਸ਼ਨ ਪਹਿਲੇ 10 ਦਿਨ ਦਾ ਜਿੱਦਾਂ ਮੈਂ ਦੱਸਿਆ ਹੈ ਕਿ ਤੁਸੀਂ ਸੌਫਟ ਕਾਪੀ ਤੋਂ ਕਰਨੀ ਹੈ ਐਂਡ ਸੈਕੰਡ 10 ਡੇਜ਼ ਤੁਸੀਂ ਆਪਣੇ ਹਾਰਡ ਕਾਪੀ ਤੋਂ ਕਰਨੀ ਹੈ। ਇਹਦੇ ਨਾਲ ਇਹ ਕਿ ਪੇਪਰ ਤੁਹਾਨੂੰ ਜਿੱਦਾਂ ਮੈਂ ਦੱਸਿਆ ਹੈ ਕਿ ਟਾਈਪਿੰਗ ਟੈਸਟ ਤੁਹਾਡਾ ਹਾਰਡ ਕਾਪੀ ਤੇ ਹੋਣਾ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਸੌਫਟਵੇਅਰ ਤੇ ਤਿਆਰੀ ਕਰੋਗੇ ਤਾਂ ਟਾਈਪਿੰਗ ਸਪੀਡ ਬਣ ਜਾਵੇਗੀ ਸਾਹਮਣੇ ਦੇਖ ਕੇ। ਜਦੋਂ ਤੁਸੀਂ ਹਾਰਡ ਕਾਪੀ ਤੋਂ ਤਿਆਰੀ ਕਰੋਗੇ ਤਾਂ ਆਟੋਮੈਟਿਕ ਤੁਸੀਂ ਪੇਪਰ ਰੈਡੀ ਹੋ ਜਾਓਗੇ। 20 ਦਿਨ ਵਿੱਚ ਅਪਰੋਕਸੀਮੇਟ ਤੁਸੀਂ ਕਰ ਸਕਦੇ ਹੋ। ਐਕਸਟਰਾ 10 ਡੇਜ਼ ਤੁਸੀਂ ਦੇਣੇ ਨੇ ਆਪਣੀ ਪਰਫੈਕਸ਼ਨ ਦੇ ਉੱਪਰ। ਜੇ ਤੁਸੀਂ ਗਲਤੀਆਂ ਕਰੋਗੇ ਉਹਨੂੰ ਕਰੈਕਟ ਕਰਨ ਲਈ ਤੁਸੀਂ 10 ਦਿਨ ਦੇਣੇ ਨੇ ਤਾਂ ਕਿ ਤੁਹਾਡੀ ਸਪੀਡ ਬਣਦੀ ਰਹੇ ਅਤੇ ਤੁਸੀਂ ਜਿਹੜੀ ਗਲਤੀਆਂ ਉਹ ਕੱਟ ਕਰੋ। ਇਸ ਤੋਂ ਇਲਾਵਾ ਜਿਹੜੀ ਤੁਸੀਂ ਟਾਈਮਿੰਗ ਦੇਣੀ ਹੈ ਇਹਨੂੰ ਟਾਈਪਿੰਗ ਲਈ ਤੁਸੀਂ ਰੋਜ਼ ਹੀ 1 ਘੰਟਾ ਪ੍ਰੈਕਟਿਸ ਕਰਨੀ ਹੈ ਟਾਈਪਿੰਗ ਦੀ। पूरे 1 घंटे से टाइपिंग की प्रैक्टिस करनी है। ਜਿਹੜੇ ਬੱਚਿਆਂ ਦੇ ਹਾਰਡ ਕਾਪੀ ਸੌਫਟ ਕਾਪੀ 10 ਡੇਜ਼ ਤੇ ਕਰ ਲਿਆ ਹੈ ਉਹ 30 ਮਿੰਟਸ ਦੀ ਕਰਨਗੇ ਸੌਫਟ ਕਾਪੀ ਦੀ ਐਂਡ 30 ਮਿੰਟਸ ਉਹ ਕਰਨ ਹਾਰਡ ਕਾਪੀ ਦੀ। ਤਾਂ ਇਸ ਤਰ੍ਹਾਂ ਤੁਸੀਂ ਆਪਣਾ ਟਾਈਪਿੰਗ ਟੈਸਟ ਲਈ ਪ੍ਰੋਪਰ ਆਪਣਾ ਨੂੰ ਰੈਡੀ ਕਰ ਸਕਦੇ ਹੋ। ਟਾਈਪਿੰਗ ਟੈਸਟ ਕੋਈ ਵੱਡੀ ਗੱਲ ਨਹੀਂ ਹੈਗੀ ਕੋਈ ਟਫ ਨਹੀਂ ਹੈਗਾ ਸਿਰਫ ਆਪਾਂ ਆਪਣੇ ਮਨ 'ਚ ਡਰ ਬਣਾਇਆ ਹੋਇਆ ਹੈ ਕਿ ਟਾਈਪਿੰਗ ਟੈਸਟ ਨਹੀਂ ਕਲੀਅਰ ਹੋ ਪਾਵੇਗਾ। ਇਸ ਚੀਜ਼ ਨੂੰ ਬਿਲਕੁਲ ਤੁਸੀਂ ਇੱਕ ਹਊਏ ਵਾਂਗ ਨਹੀਂ ਲੈਣਾ ਇੱਕ हार्ड चीज नहीं लेना काफी इजी होता है। जेडे बच्चे प्रैक्टिस करते पे ने उन्हां लई तो बहुत ही इजी है। ਤਾਂ ਬੱਚਿਓ ਆਲ ਦਾ ਬੈਸਟ ਸਾਰਿਆਂ ਨੂੰ। ਜੋ ਵੀ ਆਨਸਰ ਕੀ ਆਵੇਗੀ ਉਹਦੀ ਅਪਡੇਟ ਇੱਕ ਤੁਹਾਨੂੰ ਦੇ ਦੇਵਾਂਗੇ ਆਪਾਂ ਅਤੇ ਟਾਈਪਿੰਗ ਟੈਸਟ ਲਈ ਤੁਸੀਂ ਆਪਣੀ ਪ੍ਰੈਪਰੇਸ਼ਨ ਜਾਰੀ ਰੱਖੋ। ਸਾਡੀ ਵੈਬਸਾਈਟ ਦੇ ਉੱਪਰ ਅਪਡੇਟ ਹੁੰਦਾ ਰਹੇਗਾ। ਸਾਡੇ ਵੈਬਸਾਈਟ ਨਾਲ ਜੁੜੇ ਰਹੋ ਅਤੇ ਸਾਡੇ YouTube ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ ਤਾਂ ਜੋ ਜਿਹੜੀ ਵੀ ਨਵੀਂ ਅਪਡੇਟ ਆਵੇਗੀ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਐਂਡ ਆਲ ਦਾ ਬੈਸਟ ਫॉर ਯੂਰ ਪ੍ਰੈਕਟਿਸ। ਆਪਣੀ ਪ੍ਰੈਕਟਿਸ ਜਾਰੀ ਰੱਖੋ। कोई भी ਤੁਹਾਡੀ ਕੁਐਰੀ ਰਹਿੰਦੀ ਟਾਈਪਿੰਗ ਟੈਸਟ ਦੇ ਰਿਗਾਰਡਿੰਗ ਟਾਈਪਿੰਗ ਸਪੀਡ ਦੇ ਰਿਗਾਰਡਿੰਗ ਪ੍ਰੈਕਟਿਸ ਦੇ ਰਿਗਾਰਡਿੰਗ ਤੁਹਾਡੇ ਕਮੈਂਟ ਬਾਕਸ ਵਿੱਚ ਆਪਣਾ ਤੁਸੀਂ ਕਮੈਂਟ ਡ੍ਰੌਪ ਕਰੋ ਆਪਣੀ ਕੁਐਰੀ ਡ੍ਰੌਪ ਕਰੋ ਆਪਾਂ ਉਹਨੂੰ ਜਲਦੀ ਤੋਂ ਜਲਦੀ ਮੈਟ ਕਰਾਂਗੇ ਸੋ ਦੈਟ ਤੁਹਾਡੀ ਪ੍ਰੈਪਰੇਸ਼ਨ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੁਸੀਂ ਜਲਦੀ ਤੋਂ ਜਲਦੀ ਆਪਣੀ ਪ੍ਰੈਪਰੇਸ਼ਨ ਕੰਪਲੀਟ ਕਰ ਸਕੋ ਪ੍ਰੈਕਟਿਸ ਕੰਪਲੀਟ ਕਰ ਸਕੋ ਅਤੇ ਟਾਈਪਿੰਗ ਟੈਸਟ ਲਈ ਕੁਆਲੀਫਾਈ ਕਰੋ ਜਦੋਂ ਵੀ ਤੁਹਾਡਾ ਐਗਜ਼ਾਮ ਹੋਵੇਗਾ। ਥੈਂਕ ਯੂ ਸੋ ਮਚ ਹੈਵ ਅ ਨਾਈਸ ਡੇ।